بسم اللہ الرحمن الرحیم سیدنا کریم صلی اللہ علیہ وسلم اج جڑی گل کراں گے جننے بھی میرے بھرا میریاں بیبیاں بہناں سن دیاں پیاں پوری ویڈیو سنن دی کوشش کریو اے ساڈے سارے دی کہانی ہے تے ہر گھر دی کہانی ہے میاں بیوی اللہ دے پیارے نبی صلی اللہ علیہ وسلم نے فرمایا ਕਿ ਆਪਣੀ ਔਰਤਾਂ ਨਾਲ ਅੱਛਾ ਸਲੂਕ ਕਰੋ ਆਪਣੀ ਔਰਤਾਂ ਨਾਲ ਅੱਛਾ ਸਲੂਕ ਕਰੋ ਕੱਲ੍ਹ ਕਿਆਮਤ ਵਾਲਾ ਦਿਨ ਤੁਹਾਡੇ ਕੋਲੋਂ ਸਭ ਤੋਂ ਪਹਿਲੇ ਸਵਾਲ ਕੀਤਾ ਜਾਏਗਾ ਆਪਣੀ ਔਰਤਾਂ ਦੇ ਨਾਲ ਅੱਛੇ ਸਲੂਕ ਦੇ ਹਵਾਲੇ ਤੋਂ ਅਤੇ ਸਾਨੂੰ ਆਪਣੀ ਔਰਤਾਂ ਨਾਲ ਅੱਛਾ ਸਲੂਕ ਕਰਨਾ ਚਾਹੀਦਾ ਗਾਲਾਂ ਗਲੋਚ ਬਿਲਾ ਵਜ੍ਹਾ ਦੀ ਨਹੀਂ ਕਰਨੀ ਚਾਹੀਦੀ ਬਲਕਿ ਕਰਨੀ ਨਹੀਂ ਚਾਹੀਦੀ ਮੈਂ ਅਕਸਰ ਦੇਖਦਾ ਲੋਕ ਆਪਣੀ ਬੁੱਢੀਆਂ ਨੂੰ ਗਾਲਾਂ ਠੱਪਦੇ ਆ ਗਾਲਾਂ ਵੀ ਗੰਦੀਆਂ ਗੰਦੀਆਂ ਕੱਢਦੇ ਆ ਉਹਨਾਂ ਦੀਆਂ ਉਹਨੂੰ ਮਾਂ ਦੀਆਂ ਗਾਲਾਂ ਕੱਢਦੇ ਆ ਉਹਨੂੰ ਭੈਣ ਦੀਆਂ ਗਾਲਾਂ ਕੱਢਦੇ ਆ ਉਹਨੂੰ ਭਰਾ ਦੀਆਂ ਗਾਲਾਂ ਕੱਢਦੇ ਆ ਮੁਖਤਲਿਫ ਗਾਲਾਂ ਕੱਢਦੇ ਆ ਕਿਉਂਕਿ ਉਹਨਾਂ ਦੇ ਹੱਥ ਇੱਕ ਕਮਜ਼ੋਰ ਔਰਤ ਆਈ ਹੁੰਦੀ ਇਸ ਲਈ ਉਹ ਆਪਣੇ ਸਾਰਾ ਗੁੱਸਾ ਛੋਟੀ ਛੋਟੀ ਗੱਲ ਦਾ ਬੁੱਢੀ ਦੇ ਉੱਪਰ ਕੱਢ ਦਿੰਦੇ ਤੁਸੀਂ ਵੈਸੇ ਹੀ ਅਗਰ ਵੀ ਗੱਲ ਕਰਨੀ ਆ ਵੈਸੇ ਕਰ ਲਓ ਤੁਹਾਨੂੰ ਅਗਰ ਗੁੱਸਾ ਆਇਆ ਉਹ ਅਜ਼ਹਾਰ ਵੈਸੇ ਕਰ ਲਓ ਮਗਰ ਗਾਲ ਨਹੀਂ ਕੱਢਣੀ ਚਾਹੀਦੀ ਔਰ ਉੱਤੋਂ ਗਾਲ ਤੁਸੀਂ ਉਹਨਾਂ ਦੀ ਮਾਂ ਦੀਆਂ ਕੱਢਦੇ ਹੋ ਤੇ ਭਰਾਵਾਂ ਦੀ ਕੱਢਦੇ ਹੋ ਅਗਰ ਤੁਸੀਂ ਇੰਨੇ ਹੀ ਬਹਾਦਰ ਹੋ ਤਾਂ ਤੁਸੀਂ ਉਹਦੇ ਭਰਾਵਾਂ ਦੇ ਸਾਹਮਣੇ ਜਾ ਗਾਲ ਕੱਢੋ ਉਹਨਾਂ ਨੂੰ ਭਰਾਵਾਂ ਸਾਹਮਣੇ ਜਾ ਕੇ ਭਰਾਵਾਂ ਨੂੰ ਗਾਲ ਕੱਢੋ ਤੇ ਤੁਹਾਨੂੰ ਲੱਗ ਪਤਾ ਜਾਏਗਾ ਕਿ ਕਿਸ ਭਾਵ ਵਿਅਕਤੀ ਇਸ ਲਈ ਇਨਸਾਨ ਆ ਇਨਸਾਨ ਨੂੰ ਗੁੱਸਾ ਆ ਜਾਂਦਾ ਮੈਂ ਨਹੀਂ ਕਹਿੰਦਾ ਮੈਂ ਵੀ ਕਵੀ ਇਨਸਾਨ ਹਾਂ ਇਨਸਾਨ ਨੂੰ ਗੁੱਸਾ ਆ ਜਾਂਦਾ ਠੀਕ ਹੈ ਤੁਸੀਂ ਗਾਲ ਨਾ ਕੱਢੋ ਗੁੱਸੇ ਦਾ ਇਜ਼ਹਾਰ ਕਿਸੇ ਹੋਰ ਤਰੀਕੇ ਨਾਲ ਈਵਨ ਗੁੱਸੇ ਦਾ ਇਜ਼ਹਾਰ ਨਹੀਂ ਕਰਨਾ ਚਾਹੀਦਾ ਚਲੋ ਇਹ ਹੋਏਗਾ ਕਿ ਤੁਸੀਂ ਗਾਲ ਕੱਢੋਗੇ ਨਾ ਉਹ ਰੱਬ ਦੀ ਬੰਦੀ ਦਾ ਇੱਕ ਦਿਲ ਤੁਸੀਂ ਤੋੜ ਦੋਗੇ ਗੁੱਸਾ ਕਰੋਗੇ ਨਾ ਵਕਤੀ ਤੌਰ 'ਤੇ ਤੁਸੀਂ ਕਹੋਗੇ ਤੈਨੂੰ ਤਮੀਜ਼ ਨਹੀਂ ਹੈਗੀ ਤੁਸੀਂ ਕਹੋਗੇ ਤੈਨੂੰ ਅਕਲ ਨਹੀਂ ਹੈਗੀ ਆ ਕੀ ਕੀਤਾ ਵਾ ਬਰਤਨ ਦਾ ਰੱਖੀ ਦੇ ਆ ਕੱਪੜੇ ਦਾ ਰੱਖੀ ਦੇ ਆ ਸਫਾਈ ਸਹੀ ਨਹੀਂ ਕੀਤੀ ਇਹ ਗੱਲ ਤਾਂ ਵੀ ਗੁੱਸਾ ਕਰੇਗੀ ਬਟ ਨਾ ਮਿਲਣ ਥੋੜ੍ਹਾ ਜਿਹਾ ਕਰੇਗੀ ਭੁੱਲ ਜਾਏਗੀ ਮਗਰ ਤੁਸੀਂ ਜਦੋਂ ਉਹਨੂੰ ਮੁਖਾਤਬ ਹੀ ਗਾਲ ਨਾ ਕਰੋਗੇ ਉਹਨੂੰ ਗਾਲ ਕੱਢ ਕੇ ਉਹਨਾਂ ਨਾਲ ਗੱਲ ਕਰੋਗੇ ਉਰੇ ਆ ਭੈਣ ਤਾਂ ਉਰੇ ਆ ਮਾਂ ਤਾਂ ਉਰੇ ਆ ਫਲਾਣਾ ਇੰਦਾ ਅਤੇ ਉਹਦਾ ਦਿਲ ਟੁੱਟ ਜਾਣਾ ਵਾ ਉਹਦਾ ਦਿਲ ਤੁਹਾਡੇ ਵਾਸਤੇ ਨਫ਼ਰਤ ਹੋ ਜਾਣੀ ਉਹ ਤੁਹਾਡੇ ਬੱਚਿਆਂ ਦੀ ਵਾਰਾ ਬੁਰਾ ਅਸਰ ਪਏਗਾ ਤਾਂ ਇਸ ਲਈ ਸਾਰੇ ਭਰਾਵਾਂ ਦੇ ਗੁਜ਼ਾਰਿਸ਼ ਆ ਆਪਣੀ ਬੁੱਢੀਆਂ ਨੂੰ ਗਾਲ ਲਗਾਓ ਗਾਲ ਬਹੁਤ ਹੀ ਬੁਰਾ ਨਫ਼ਰਤ ਹੁਣ ਭੈਣਾਂ ਅੱਗੇ ਬੇਨਤੀ ਹੈ ਦੇਖੋ ਸਾਡੇ ਜਿਹੜੇ ਅੱਜ ਕੱਲ੍ਹ ਮਾਸ਼ਰੇ ਦੇ ਕੇ ਵਿੱਚ ਜਿਹੜੇ ਹਾਲਾਤ ਚੱਲ ਰਹੇ ਆ ਤੁਸੀਂ ਦੇਖੋਗੇ ਕਿ ਮਾਸ਼ਰੇ 'ਚ ਕਿਸੇ ਵੀ ਮਰਦ ਨੂੰ ਮਿਲੋਗੇ ਤੁਹਾਨੂੰ ਕੋਈ ਵੀ ਮਰਦ ਮੁਸਕਰਾਉਂਦਾ ਨਹੀਂ ਮਿਲੇਗਾ ਕੋਈ ਵੀ ਮਰਦ ਮੁਸਕਰਾਉਂਦਾ ਨਹੀਂ ਮਿਲੇਗਾ 100 ਮਰਦਾਂ ਨੂੰ ਮਿਲੇ 100 ਤੁਹਾਨੂੰ ਵੀ 70 ਬੰਦੇ ਐਸੇ ਮਿਲਣਗੇ ਜਿਹੜੇ ਮੁਸਕਰਾਉਂਦੇ ਨਹੀਂ ਹੋਣਗੇ ਪਰੇਸ਼ਾਨ ਹੋਣਗੇ ਕਰਬ ਦਾ ਸ਼ਿਕਾਰ ਹੋਣਗੇ ਗੁੱਸੇ ਦਾ ਸ਼ਿਕਾਰ ਹੋਣਗੇ ਤੁਸੀਂ ਜਾਣਦੇ ਹੋ ਮੇਰੀ ਬੀਬੀ ਪਹਿਲਾਂ ਕਿਉਂ ਹੋਣਗੇ ਇੱਕ ਹਾਲਾਤ ਦੀ ਸਿੱਤਮ ਜ਼ਰੀਫੀ ਦੀ ਵਜ੍ਹਾ ਮਹਿੰਗਾਈ ਬਹੁਤ ਜ਼ਿਆਦਾ ਉੱਤੋਂ ਤੁਹਾਡੀਆਂ ਡਿਮਾਂਡਾਂ ਮੇਰੀ ਬੀਬੀ ਭੈਣੋ ਤੁਹਾਡੀਆਂ ਡਿਮਾਂਡਾਂ ਤੁਸੀਂ ਤੁਹਾਡੀਆਂ ਡਿਮਾਂਡਾਂ ਤੁਹਾਡੇ ਬੰਦਿਆਂ ਨੂੰ ਪਰੇਸ਼ਾਨ ਰੱਖਦੀਆਂ ਤੁਹਾਡੇ ਬੰਦਿਆਂ ਨੂੰ ਕਰਮ 'ਚ ਮੁਤਲਾ ਰੱਖਦੀਆਂ ਇਸ ਲਈ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਦੁਨੀਆ ਕੀ ਬਿਹਤਰੀਨ ਮਤਾ ਨਹੀਂ ਕੋਈ ਕਿਉਂ ਫਰਮਾਇਆ
ਕਿ ਦੁਨੀਆਂ ਦੀ ਸਭ ਤੋਂ ਬਿਹਤਰੀਨ ਜਾਇਦਾਦ ਨੇਕ ਔਰਤ। ਤੁਸੀਂ ਸਾਨੂੰ ਪਤਾ ਕਿ ਤੁਹਾਡੇ ਬੰਦੇ ਦੀ ਆਮਦਨੀ ਕਿੰਨੀ ਹੈ, ਤੁਹਾਨੂੰ ਚੰਗੀ ਤਰ੍ਹਾਂ ਪਤਾ ਤੁਹਾਡੇ ਬੰਦੇ ਦੀ ਆਮਦਨੀ ਕਿੰਨੀ ਹੈ, 10,000, 20,000, 30,000, 1,00,000, 2,00,000 ਜਿੰਨੀ ਵੀ ਤੁਹਾਨੂੰ ਪਤਾ ਪਤਾ। ਉੱਤੋਂ ਬਿਜਲੀ ਬਹੁਤ ਮਹਿੰਗੀ ਹੈ, ਬਿਜਲੀ ਦੇ ਬਿੱਲ ਬਹੁਤ ਜ਼ਿਆਦਾ ਆਉਂਦੇ ਹੈ, ਪੈਟਰੋਲ ਬਹੁਤ ਮਹਿੰਗਾ, ਮੋਟਰਸਾਈਕਲ ਤੋਂ ਪੈਟਰੋਲ ਮਹਿੰਗਾ। ਤੁਸੀਂ ਉਹਨੂੰ ਸਾਰੇ ਹੋਰ ਘਰ ਦਾ ਉਹਨੇ ਆਟਾ ਵੀ ਉਹਨੇ ਉਸੇ ਕਮਾਈ ਚੋਂ ਲਾ ਕੇ ਤੁਸੀਂ ਉਹਨਾਂ ਲੈ ਕੇ ਆਉਣਾ, ਬਿੱਲ ਵੀ ਉਹਨੇ ਦੇਣੇ ਉਸੇ ਕਮਾਈ ਚੋਂ ਦੀ ਕਮਾਈ ਕਰ ਰਿਹਾ ਹੁੰਦਾ, ਔਰ ਜਿੰਨੇ ਜੋਗਾ ਉਹ ਹੈਗਾ ਕਰ ਰਿਹਾ ਹੁੰਦਾ, ਫਲ ਫਰੂਟ ਵੀ ਉਹਨੂੰ ਉਸ ਤੋਂ ਲੈ ਕੇ ਆਉਣਾ, ਗੋਸ਼ਤ ਵੀ ਉਹਨੂੰ ਲੈ ਕੇ ਆਉਣਾ, ਈਦ ਦੇ ਤਿੰਨ ਦਿਹਾੜਾਂ ਦੀਆਂ ਖੁਸ਼ੀਆਂ ਵੀ ਉਹਨਾਂ ਚੋਂ ਪੂਰੀ ਕਰਨ ਦੀ ਕੋਸ਼ਿਸ਼ ਕਰਨਾ। ਮਗਰ ਮੈਂ ਦੇਖਿਆ ਜਿਹੜੀ ਸਾਡੀਆਂ ਅੱਜ ਕੱਲ੍ਹ ਦੀਆਂ ਬੀਬੀਆਂ ਭੈਣਾਂ ਉਹ ਕੀ ਧੰਨ ਕਰਨਗੀਆਂ ਕਿ ਮੇਰੀ ਭੈਣ ਨੂੰ ਮੇਰੇ ਜਿਹੜਾ ਵਾ ਵੀ ਆ ਉਹਨੇ ਆਹ ਚੀਜ਼ ਲੈ ਦਿੱਤੀ ਆ, ਉਹਨੂੰ ਬਾਜ਼ਾਰ ਲੈ ਕੇ ਜਾਂਦਾ ਵਾ, ਉਹਨੂੰ ਸ਼ਾਪਿੰਗ ਕਰਾਉਂਦਾ ਵਾ, ਅਤੇ ਉਹਦੇ ਬੱਚਿਆਂ ਦੇ ਇੱਦਾਂ ਦੇ ਕੱਪੜੇ ਆ, ਉਹ ਜੁੱਤੀ ਇੱਦਾਂ ਦੀ, ਆਹ ਸੂਟ ਮੈਂ ਫਲਾਣੇ ਵਿਆਹ ਤੋਂ ਪਾਇਆ ਸੀ ਅਤੇ ਆਹ ਸੂਟ ਮੈਂ ਉਹਨੇ ਇਸ ਵਿਆਹ 'ਚ ਨਹੀਂ ਪਾਉਣਾ, ਅਤੇ ਮੈਨੂੰ ਤਾਂ ਕਦੀ ਇਸ ਘਰੋਂ ਕੁਛ ਲੱਭਿਆ ਹੀ ਨਹੀਂ, ਮੈਨੂੰ ਕਦੀ ਇਸ ਘਰੋਂ ਕਦੀ ਕੁਛ ਲੱਭਿਆ ਹੀ ਨਹੀਂ। ਨਸ਼ੁਕਰੀ ਬਹੁਤ ਜ਼ਿਆਦਾ ਮੇਰੀ ਬੀਬੀਆਂ ਭੈਣਾਂ ਤੁਹਾਡੇ ਵਿੱਚ, ਇਸ ਲਈ ਮੇਰੇ ਆਕਾ ਸੱਲੱਲਾਹੁ ਅਲੈਹਿ ਵਸੱਲਮ ਨੇ ਸਮਾਇਆ ਕਿ ਬੀਬੀਆਂ ਦੀ ਬਹੁਤੀ ਤਾਦਾਦ ਜਹਨਮ ਜਾਏਗੀ, ਕਿਉਂਕਿ ਬੀਬੀਆਂ ਨਸ਼ੁਕਰੀਆਂ। ਦੇਖੋ ਮੇਰੀ ਬੀਬੀਆਂ ਭੈਣੋ, ਹਰ ਬੰਦਾ ਆਪਣਾ ਨਸੀਬ ਲੈ ਕੇ ਪੈਦਾ ਹੋਇਆ, ਤੁਹਾਡੀ ਭੈਣ ਦਾ ਨਸੀਬ ਤੁਹਾਡੇ ਨਾਲ, ਤੁਹਾਡੀ ਭਰਜਾਈ ਦਾ ਨਸੀਬ ਤੁਹਾਡੇ ਨਾਲ, ਉਹਦੇ ਨਾਲ ਸੁਣੀ ਤੁਹਾਡੀ ਭੈਣ ਦਾ ਨਸੀਬ ਉਹਦੇ ਨਾਲ, ਤੁਹਾਡੀ ਭਰਜਾਈ ਦਾ ਨਸੀਬ ਉਹਦੇ ਨਾਲ, ਤੁਹਾਡਾ ਨਸੀਬ ਤੁਹਾਡੇ ਨਾਲ। ਇਸ ਲਈ ਕਨਾਲ ਕਰੋ, ਅਗਰ ਅੱਲਾਹ ਨੇ ਤੁਹਾਨੂੰ ਚਾਰ ਨਾਲ ਰੋਟੀ ਖਾਣ ਦੀ ਤੋਫੀਕ ਦਿੱਤੀ, ਚਾਰ ਨਾ ਖਾਓ, ਗਿਲਾ ਨਾ ਕਰੋ ਬੰਦੇ ਤੋਂ, ਬੰਦਾ ਘਰ ਆਵੇ ਉਹਨੂੰ ਪੁੱਛੋ ਪਾਣੀ ਪੀਣਾ, ਉਹਨੂੰ ਪੁੱਛੋ ਕਿ ਆਪਣਾ ਖਾਣਾ ਖਾਣਾ ਵਾ, ਉਹਦੇ ਅੱਗੇ ਖਾਣਾ ਰੱਖੋ ਬਿਹਤਰੀਨ ਤਰੀਕੇ ਦੇ ਨਾਲ, ਸਾਰੇ ਘਰ ਦੇ ਕੰਮ ਛੱਡ ਦਿਓ, ਇਹ ਨਹੀਂ ਕਿ ਤੁਸੀਂ ਆਪਣੇ ਕੰਮਾਂ ਦੇ ਵਿੱਚ ਉਹਦੇ ਖੜੋ, ਸਾਰੇ ਘਰ ਦੇ ਕੰਮ ਛੱਡ ਕੇ ਬੰਦੇ ਨੂੰ ਪੁੱਛੋ ਕਿੱਦਾਂ ਕੰਮ ਠੀਕ ਰਿਹਾ, ਕਿ ਹਿਲਾ ਤੋਂ ਆ ਕੇ ਆ ਤਾਂ ਰੋਟੀ ਦਿਓ, ਬੰਦੇ ਨੂੰ ਪਾਣੀ ਦਿਓ, ਚਾਹ ਦਿਓ, ਉਸ ਤੋਂ ਬਾਅਦ ਬੰਦੇ ਨਾਲ ਮੁਸਕਰਾ ਕੇ ਬੋਲੋ, ਇਹ ਨਹੀਂ ਕਿ ਬੰਦੇ ਨੂੰ ਤੁਸੀਂ ਕਹਿਣ ਲੱਗੋ ਜੀ ਆਹ ਫਲਾਣੀ ਸ਼ਾਹ ਮੌਕੀ ਹੈ ਘਰ ਆ ਵੀ ਹੈਨੀਗੀ, ਆਹ ਫਲਾਣੀ ਸ਼ਾਹ ਮੌਕੀ ਇਹ ਵੀ ਹੈਨੀਗੀ, ਆਹ ਫਲਾਣੀ ਸ਼ਾਹ ਮੌਕੀ ਇਹ ਵੀ ਹੈਨੀਗੀ, ਆਹ ਫਲਾਣੀ ਸ਼ਾਹ ਲੈ ਆਓ। ਤੁਹਾਨੂੰ ਵੀ ਪਤਾ ਹੁੰਦਾ ਕਿ ਬੰਦੇ ਦੀ ਕਿੰਨੀ ਆਮਦਨ ਆ, ਉਹ ਮਹੀਨੇ ਦੀ ਆਮਦਨ ਲਿਆ ਕੇ ਤੁਹਾਡੀ ਗਲੀ 'ਤੇ ਰੱਖ ਦਿੰਦਾ, ਜਾਂ ਘਰ ਦੇ ਖਰਚਾ ਤੁਹਾਨੂੰ ਪਤਾ ਕਰੋ ਕੋਈ ਇਸ ਟਾਈਮ 'ਤੇ ਅਸੀਂ ਪੈਸੇ ਬਣੇ ਕਿ ਨਹੀਂ, ਤੁਸੀਂ ਫਿਰ ਉਹਨੂੰ ਇੱਕ ਲਿਸਟ ਬਣਵਾ ਦਿੰਦੀਆਂ, ਐਂ ਜੱਜ ਕਰ ਲਓ ਆਹ ਲਿਸਟ ਬਣਵੀ ਐਂ ਜੱਜ ਕਰ ਲਓ, ਉਹ ਵਿਚਾਰਾ ਥੱਕਿਆ ਔਰ ਬਾਹਰੋਂ ਆ ਗਿਆ, ਤੁਸੀਂ ਨਵੀਂ ਲਿਸਟ ਬਣਾ ਦਿੱਤੀ, ਕਿ ਉਹਦੀ ਜੇਬ 'ਚ ਅਗਰ ਪੈਸੇ ਨਾ ਹੋਣ ਤੁਸੀਂ ਉਹਨੂੰ ਪਰੇਸ਼ਾਨ ਕਰਤਾ, ਉਹ ਕਰਮ 'ਚ ਮੁਤਲਾ ਹੋ ਗਿਆ, ਉਹ ਟੈਨਸ਼ਨ ਦਾ ਸ਼ਿਕਾਰ ਹੋ ਗਿਆ, ਜਦੋਂ ਉਹਨੇ ਬਾਹਰ ਨਿਕਲਣਾ ਉਹਦੇ ਮੂੰਹ 'ਤੇ ਵਿਚਾਰੇ ਦੇ ਗੁੱਸਾ ਕਰਮ ਤਕਲੀਫ ਹੋਣੀ, ਉਹਨੇ ਜਿੰਨਾ ਮਿਲਣਾ ਉਹਨੇ ਲੜਨਾ, ਉਹਦੇ ਮੂੰਹ 'ਤੇ ਹਾਸਾ ਖਤਮ ਹੋ ਗਿਆ। ਮੇਰੀ ਭੁੱਖੀ ਦੀ ਧੀ ਹੈ, ਮੇਰੀ ਭੈਣ ਲੱਗਦੀ ਹੈ, ਉਹ ਮੈਨੂੰ ਕਹਿੰਦੀ ਮੈਂ ਇੱਕ ਵੀਡੀਓ ਕੀਤੀ ਆਪਣੀ ਮਾਂ ਦੇ ਹਵਾਲੇ ਨਾਲ, ਮਾਂ ਵੀ ਬਿਲਕੁਲ ਬੰਦੇ ਤਾਂ ਬਿਲਕੁਲ ਭੁੱਖ ਹੁੰਦੇ ਆ, ਬੰਦਾ ਜਿੰਨੇ ਜੋਗੇ ਖਾ ਗਿਆ ਦਾਲ ਰੋਟੀ ਜਿੰਨੀ ਜੋਗੀ ਕਮਾਉਂਦਾ, ਜਿੰਨੀ ਜੋਗੀ ਦਾਲ ਰੋਟੀ ਕਮਾਉਂਦਾ ਵਾ, ਜਿੰਨੀ ਜੋਗੀ ਦਾਲ ਰੋਟੀ ਕਮਾਉਂਦਾ ਵਾ, ਉਨੀ ਜੋਗਾ ਹੀ ਖਾ ਗਿਆ ਵਾ ਤੁਹਾਨੂੰ ਕਮਾ ਕੇ ਲਿਆ। ਜੇ ਤੁਸੀਂ ਉਹਨੂੰ ਬੁੱਧਾ ਤੱਕ ਕਰੋਗੇ ਹਕੂਕ ਹੋਵੇ ਕੀ ਕਰੇਗਾ, ਅਗਰ ਤੂੰ ਸਰਕਾਰੀ ਮੁਲਾਜ਼ਮ ਆ ਉਹ ਰਿਸ਼ਵਤ ਲੈਣ ਲੱਭੇਗਾ, ਸਰਕਾਰੀ ਮੁਲਾਜ਼ਮ ਕਿਵੇਂ ਲੱਭੇਗਾ, ਰਿਸ਼ਵਤ ਲੈਣ ਲੱਭੇਗਾ ਤੁਹਾਡੀ ਇਹਨਾਂ ਗੱਲਾਂ ਦੀ ਵਜ੍ਹਾ ਤੋਂ, ਆਪ ਹੀ ਆਰਾਮ ਖਾਏਗਾ ਤੁਹਾਨੂੰ ਵੀ ਆਰਾਮ ਖਾਏਗਾ, ਅਗਰ ਕਿਤੇ ਇਸ ਪ੍ਰਾਈਵੇਟ ਮਹਿਕਮੇ 'ਚ
ਕੰਮ ਕਰਦਾ ਵਾ ਉੱਥੇ ਕਰਪਸ਼ਨ ਕਰਨ ਲੱਗ ਪਏਗਾ, ਕਰਪਸ਼ਨ ਕਰਨ ਲੱਗ ਪਏਗਾ, ਉੱਥੋਂ ਤਰੀਕੇ ਹੁੰਦੇ ਕਰਪਸ਼ਨ ਦੇ, ਚੀਜ਼ਾਂ ਵਿੱਚ ਨਾ ਪਏਗਾ, ਚੋਰੀ ਕਰਨ ਲੱਗ ਪਏਗਾ, ਝੂਠ ਬੋਲਣ ਲੱਗ ਪਏਗਾ ਲੋਕਾਂ ਨੂੰ ਤੁਹਾਡੀ ਵਜ੍ਹਾ ਨਾਲ। ਇਸ ਲਈ ਇੱਕ ਔਰਤ ਜਿਹੜੀ ਹੁੰਦੀ ਆ ਉਹੀ ਬੀਬੀ ਜਿਹੜੀ ਹੁੰਦੀ ਆ ਉਹੀ ਘਰ ਦੀ ਮਲਕਾ ਹੁੰਦੀ ਆ, ਉਹਨੇ ਆਪਣੇ ਬੰਦੇ ਨੂੰ ਖੁਸ਼ ਰੱਖਣਾ ਹੁੰਦਾ ਵਾ। ਅਤੇ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਜਿਹੜੀਆਂ ਬੰਦੇ ਤੁਰੇ ਪੜਦੇ ਨੇ ਬੀਬੀਆਂ ਤੁਰੇ ਪੜਦੀਆਂ, ਇੱਕ ਵੀਡੀਓ ਕਿਸੇ ਨੇ ਭੇਜੀ ਕਿ ਸਭ ਤੋਂ ਬਿਹਤਰ ਪਹਿਲੀ ਈਦ ਆਪਣੀ ਬੁੱਢੀ ਨੂੰ ਦਿਓ। ਅਗਰ ਬੰਦੇ ਵਿਚਾਰੇ ਕੋਲ ਪੈਸੇ ਨਾ ਹੋਣ ਸੇਵੀਆਂ ਲਿਆਉਣ ਜੋਗੇ, ਬੰਦੇ ਕੋਲ ਪੈਸੇ ਨਾ ਹੋਣ ਗੋਸ਼ ਲਿਆਉਣ ਜੋਗੇ, ਉਹ ਬੁੱਢੀ ਗਰੀਬ ਨੂੰ ਈਦ ਕਿੱਥੋਂ ਦੇਵੇ। ਸੋਸ਼ਲ ਮੀਡੀਆ ਦੇ ਬੜੇ ਮੋਟੀਵੇਟਰ ਬੱਚੇ ਫਿਰਦੇ ਆ ਕਿ ਬੁੱਢੀ ਨਾ ਜੀ ਕਰੋ, ਬੁੱਢੀ ਨਾ ਜੀ ਕਰੋ, ਬੁੱਢੀ ਨਾਲ ਉਹੀ ਸਲੂਕ ਕਰੋ ਜਿਹੜਾ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਨੇ ਹੁਕਮ ਦਿੱਤਾ, ਉਸ ਤੋਂ ਜਿੱਦਾਂ ਮੈਂ ਗੱਲ ਕੀਤੀ ਗਾਲਾਂ ਗਾਲ ਬੰਦਾ ਨਾ ਕਰੋ ਬੁੱਢੀ ਦਾ, ਤਾਂ ਪੁੱਛੇ ਜਾ ਜਿੰਨੇ ਜੋ ਕਿ ਹੈਗੇ ਆ ਹੱਕ ਹਲਾਲ ਦੀ, ਹੱਕ ਹਲਾਲ ਦੀ ਕਮਾ ਕੇ, ਹੱਕ ਹਲਾਲ ਦੀ ਕਮਾ ਕੇ ਤੁਸੀਂ ਦੋ, ਮਗਰ ਬੁੱਢੀ, ਮਗਰ ਬੁੱਢੀ ਦੀ, ਬੁੱਢੀ ਨੂੰ ਅਕਲ ਚਾਹੀਦੀ ਆ ਕਿ ਬੰਦੇ ਨੂੰ ਨਜਾਇਜ਼ ਤੰਗ ਨਾ ਕਰੇ, ਉਹ ਨਜਾਇਜ਼ ਤੰਗ ਕਰੇਗੀ ਬੰਦਾ ਪੁੱਠੇ ਕੰਮਾਂ 'ਤੇ ਲੱਗ ਜਾਏਗਾ, ਪਰੇਸ਼ਾਨ ਹੋ ਜਾਏਗਾ, ਡਿਪਰੈਸ਼ਨ ਦਾ ਮਰੀਜ਼ ਹੋ ਜਾਏਗਾ, ਉਹ ਰਿਸ਼ਵਤ ਲੈਣ ਲੱਗ ਪਏਗਾ, ਉਹ ਕਰਪਸ਼ਨ ਕਰਨ ਲੱਗ ਪਏਗਾ, ਉਹ ਚੋਰੀ ਕਰਨ ਲੱਗ ਪਏਗਾ, ਉਹ ਗਲਤ ਧੰਦਿਆਂ 'ਚ ਪੈ ਜਾਏਗਾ, ਲੋਕਾਂ ਨਾਲ ਲੜੇਗਾ, ਤੁਹਾਡੀ ਦਿੱਤੀ ਹੋਈ ਪਰੇਸ਼ਾਨੀ ਨਹੀਂ ਪਿਆ। ਇਸ ਲਈ ਸਾਰੀਆਂ ਭੈਣਾਂ ਅਤੇ ਬੀਬੀਆਂ ਇਹ ਗਲਤੀਆਂ ਅਤੇ ਗੱਲ ਹੋਰ ਨਾ ਸੋਚੋ, ਆਪਣੀ ਇੱਜ਼ਤ 'ਤੇ ਕਦੀ ਕੰਪਰੋਮਾਈਜ਼ ਨਾ ਕਰੋ। ਅਗਰ ਤੁਹਾਡਾ ਬੰਦਾ ਤੁਹਾਨੂੰ ਨਜਾਇਜ਼ ਕੁੱਟਮਾਰ ਕਰਦਾ, ਤੁਹਾਨੂੰ ਗਾਲ ਬੰਦਾ ਕਰਦਾ, ਇੱਕ ਆਪਣੇ ਭਰਾ ਨੂੰ ਦੱਸੋ ਜ਼ੁਲਮ ਨਾ ਸਹੋ, ਆਪਣੇ ਬਾਪ ਨੂੰ ਦੱਸੋ ਜ਼ੁਲਮ ਨਾ ਸਹੋ ਕਿ ਮੇਰੇ ਨਾਲ ਮੇਰਾ ਬੰਦਾ ਮੈਨੂੰ ਕੁੱਟਮਾਰ ਕਰਦਾ, ਮੇਰਾ ਬੰਦਾ ਮੈਨੂੰ ਗਾਲ ਬੰਦਾ ਕਰਦਾ ਅਤੇ ਮੇਰਾ ਗੁਜ਼ਾਰਾ ਨਹੀਂ ਹੈਗਾ। ਪਰ ਬੰਦੇ ਨੂੰ ਤੰਗ ਵੀ ਨਾ ਕਰੋ, ਜਾ ਹੋਈ